माया मोह परम पैपुले सुत दारा स्यों प्रीत लगाई एक उत्तम पंथ सुनयो गुर संगत ते मिलंत जम त्रास मिटाई एक अरदास पाठ कीरत की गुरु रामदास राखो शरणाई सो कहो टल गुर सेविए अहनिस सहज सुपाए दर्शन परसे आए गुरु के जन्म मरण दुख जाए सतनाम वाहे गुरु साहिब जी दिन ते पहर पहर ते करिया आव कटै तन छिजै काल अहेरी फिरै बदिक ज्यों कहो कवन बिद कीजै दिन ते पहर पहर ते करिया आव कटै तन छिजै काल अहेरी फिरै बदिक ज्यों कहो कवन बिद कीजै सो दिन आवन लागा मात पिता भाई सुत बनिता कहो को है काका रहाओ जब लग जोत काया मह बरतै आपा पशु ना बुझै लालच करै जीवन पद कारण लोचन कछु ना सुझै कहत कबीर सुन हो रे प्राणी छोड़ हो मन के परमा केवल नाम जप हो रे प्राणी पर हो एक की शरणा कहत कबीर सुन हो रे प्राणी छोड़ हो मन के परमा केवल नाम जप हो रे प्राणी पर हो एक की शरणा वाहिगुरु जी का खालसा वाहिगुरु जी की फतेह वाहिगुरु साहिब जी वाहिगुरु जी का खालसा वाहिगुरु जी की फतेह एक ओंकार सतनाम करता पुरख निर्भाव निर्वैर अकाल मूर्त अजूनी सैभं गुरप्रसाद जप आद सच जुगाद सच है भी सच नानक होसी भी सच सोचै सोचना होवई जे सोची लखवार चुपै चुप ना होवई जे लाए रहा लिवतार भुख्या भुख ना उतरी जे बन्ना पुरिया पार सहस सियाणपा लख हो हैं ता इक न चलै नाल किव सचियारा हुई है किव कूड़ै तुटै पाल हुक्म रजाई चलना नानक लिख्या नाल हुक्मी होवन आकार हुक्म ना कहे आ जाई हुक्मी होवन जी हुक्म मिलै वड्याई हुक्मी उत्तम नीच हुक्म लिख दुख सुख पाई है एक ना हुक्मी बख्शीस एक हुक्मी सदा पुआई है हुक्मै अंदर सब को बाहर हुक्म ना कोई नानक हुक्मै जे बुझै ता हऊ मैं कह न कोई गावै को तान होवै किसे तान गावै को दात जानै निशान गावै को गुण वड्याईयां चार गावै को विद्या विखम विचार गावै को साज करे तन खे गावै को जी लै फिर दे गावै को जापै दिसै दूर गावै को वेखै हादरा अदूर
कथना कथिना वै तोट कथ कथ कथी कोटि कोट कोट देंदा दे लेंदे थक पाहे जुगा जुगंतर खाही खाहे हुक्मे हुक्म चलाए राह नानक विगसै वे परवाह साचा साहिब साच नाए पाख्या पाओ अपार अख है मंग है देह देह दात करे दातार फिर कै अगै रखियै जित दिसै दरबार मोह के बोलन बोलियै जित सुन तरे प्यार अमृत वेला सच नाओ वड्याई विचार करमी आवै कपड़ा नदरी मोख दुआर नानकेवें जानियै सब आपे सचियार थापया न जाए कीता न होए आपे आप निरंजन सोए जिन सेव्या तिन पाया मान नानक गावीए गुणी निधान गावीए सुनिए मन रखिए पाओ दुख पार हार सुख कर लै जाए गुरमुख नादं गुरमुख वेदं गुरमुख रहिया समाई गुरे सिर गुर गोरख बर्मा गुर पार्वती माई जे हाँ जाना आखा नाही कहना कथन ना जाई गुरा एक देह बुझाई सबना जिया का एक दाता सो मैं विसर ना जाई गुरा एक देह बुझाई सबना जिया का एक दाता सो मैं विसर ना जाई वाहिगुरु जी का खालसा वाहिगुरु जी की फतेह। गुरु रूप साध संगत जीओ ਕਿਰਪਾਲੂ ਪਾਤਸ਼ਾਹ ਜੀ ਨੇ ਰਹਿਮਤ ਕੀਤੀ ਅੰਮ੍ਰਿਤ ਵੇਲੇ ਪਾਵਨ ਹੁਕਮਨਾਮਾ ਜੋ ਅਸੀਂ ਅਸਾਂ ਸਭ ਨੇ ਸਰਵਣ ਕੀਤਾ ਬਖਸ਼ਿਸ਼ ਕੀਤਾ ਤਨਾਸਰੀ ਰਾਗ ਦੇ ਵਿੱਚੋਂ ਭਗਤ ਕਬੀਰ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਇਹ ਸ਼ਬਦ ਹੈ ਤਿੰਨ ਪਦਿਆਂ ਦਾ ਸ਼ਬਦ ਹੈ ਔਰ ਸ਼ਬਦ ਦੇ ਵਿੱਚ ਜੀਵਨ ਦੀ ਸਭ ਤੋਂ ਵੱਡੀ ਹਕੀਕਤ ਜਿਹੜੀ ਹੈ ਸਾਨੂੰ ਉਹਦੇ ਰੂਬਰੂ ਕਰਾਇਆ ਗਿਆ ਭਗਤ ਜੀ ਦੇ ਪਾਵਨ ਬੋਲ ਨੇ ਦਿਨ ਅਤੇ ਪਹਿਰ ਪਹਿਰ ਅਤੇ ਕਰੀਆਂ ਆਵ ਕਟੈ ਤਨ ਛੀਜੈ ਕਾਲ ਅਹੇਰੀ ਫਿਰੈ ਬਦਿਕ ਜਿਉਂ ਕਹੋ ਕਵਨ ਬਿਦ ਕੀਜੈ ਸਮਾਂ ਚੱਲਦਾ ਹੈ ਪਲਾਂ 'ਚ ਘੜੀਆਂ 'ਚ ਥਿੱਤਾਂ 'ਚ ਵਾਰਾਂ 'ਚ ਮਹੀਨਿਆਂ 'ਚ ਸਾਲਾਂ 'ਚ ਛੋਟੇ ਤੋਂ ਛੋਟਾ ਵੀ ਜਿਹੜਾ ਇਹਦਾ ਹਿੱਸਾ ਹੈ ਸਮੇਂ ਦਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਨੂੰ ਉਹ ਨਿਰਦੇਸ਼ ਦਿੰਦਾ ਹੈ ਵੀ ਕਿਤੇ ਨਾ ਕਿਤੇ ਕੁਝ ਜਿਹੜਾ ਉਹ ਘੱਟ ਰਿਹਾ ਤੋ ਬਾਬਾ ਕਬੀਰ ਜੀ ਕਹਿੰਦੇ ਨੇ ਮਨੁੱਖ ਨੂੰ ਸੁਚੇਤ ਹੋਣ ਦੀ ਲੋੜ ਹੈ ਜਿਵੇਂ ਦਿਨ ਪੈਰ ਅਤੇ ਘੜੀਆਂ ਜਿਵੇਂ ਜਿਵੇਂ ਬੀਤਦੀਆਂ ਨੇ ਉਵੇਂ ਉਵੇਂ ਆਵ ਘਟੈ ਔਧ ਆਵ ਮੀਨਸ ਔਧ ਆਯੂ ਉਮਰ ਤਨ ਛੀਜੈ ਜਿਵੇਂ ਜਿਵੇਂ ਉਮਰ ਘਟਦੀ ਹੈ ਉਵੇਂ ਉਵੇਂ ਤਨ ਜਿਹੜਾ ਸਾਡਾ ਸਰੀਰ ਜਿਹੜਾ ਉਹ ਛਿੱਜਦਾ ਛਿੱਜਣਾ ਹੁੰਦਾ ਪੁਰਾਣਾ ਹੋ ਕੇ ਖਰਾਬ ਹੋਣਾ ਸ਼ੁਰੂ ਹੋ ਜਾਣਾ ਜਿਵੇਂ ਕੱਪੜਾ ਹੁੰਦਾ ਨਾ ਕੱਪੜਾ ਜਦੋਂ ਛਿੱਜਣਾ ਸ਼ੁਰੂ ਹੋ ਜਾਵੇ ਵਿੱਚੋਂ ਤੰਦਾਂ ਟੁੱਟਣੀਆਂ ਸ਼ੁਰੂ ਹੋ ਜਾਂਦੀਆਂ ਨੇ ਹੌਲੀ ਹੌਲੀ ਉਹ ਲੀਰੋ ਲੀਰ ਤੋ ਇੱਥੇ ਸਾਡੇ ਜੀਵਨ ਦੇ ਸੰਬੰਧ 'ਚ ਗੱਲ ਆ ਸਮੇਂ ਦੇ ਨਾਲ ਸਰੀਰ ਜਿਹੜਾ ਉਹ ਘਟਣ ਵਾਲੇ ਪਾਸੇ ਜਾਂਦਾ ਮਨੁੱਖ ਬੜਾ ਅਨਭੋਲ ਹੈ ਇਸ ਪੁਆਇੰਟ ਆਫ ਵਿਊ ਤੋਂ ਸਾਡੀ ਜ਼ਿੰਦਗੀ ਜਿਵੇਂ ਸ਼ੁਰੂ ਹੁੰਦੀ ਹੈ ਸਾਨੂੰ ਲੱਗਦਾ ਵੀ ਅਸੀਂ ਵੱਧ ਰਹੇ ਹਾਂ ਹਕੀਕਤ ਇਹ ਹੈ ਵੀ ਅਸੀਂ ਉਦੋਂ ਘਟਣਾ ਸ਼ੁਰੂ ਹੋ ਜਾਂਦੇ ਹਾਂ ਕਾਲ ਅਹੇਰੀ ਫਿਰੈ ਫਿਰੈ ਵਧਿਕ ਜਿਉਂ ਕਹੋ ਕਵਨ ਬਿਦ ਕੀਜੈ ਕਾਲ ਅਹੇਰੀ ਯਾਨੀ ਮੌਤ ਹਰ ਸਮੇਂ ਕਿਤੇ ਨਾ ਕਿਤੇ ਉਹ ਦਸਤਕ ਦੇ ਰਹੀ ਹੈ ਔਰ ਉਹ ਜਿੱਥੇ ਵੀ ਉਹਦੀ ਦਸਤਕ ਦਿੱਤੀ ਜਾ ਰਹੀ ਹੈ ਉਹਦਾ ਸਾਨੂੰ ਵੀ ਖਬਰਾਂ ਆ ਰਹੀਆਂ ਨੇ ਸਾਨੂੰ ਵੀ ਪਤਾ ਲੱਗ ਰਿਹਾ ਸਾਡੇ ਚੁਗਿਰਦੇ 'ਚ ਹੀ ਸਭ ਕੁਝ ਵਾਪਰਦਾ ਪਰ ਮਨੁੱਖ ਫਿਰ ਵੀ ਸੁਚੇਤ ਨਹੀਂ ਹੁੰਦਾ ਤੋ ਮਹਾਰਾਜ ਜੀ ਦੀ ਬਾਣੀ ਸਾਨੂੰ ਸੁਚੇਤ ਕਰਦੀ ਹੈ ਵੀ ਜਿਹੜੀ ਕਾਲ ਆ ਕਾਲ ਬਿਆਲ ਜਿਉਂ ਪਰ ਉਹ ਡੋਲੈ ਮੁੱਖ ਪਸਾਰੇ ਮੀਤ ਆਜ ਕਾਲ ਫੁੰਨ ਤੋਹੇ ਗ੍ਰਸ ਹੈ ਸਮਝ ਰੱਖੋ ਚੇਤ ਮਹਾਰਾਜ ਕਹਿੰਦੇ ਨੇ ਆਹੀ ਗੱਲ ਧਿਆਨ 'ਚ ਰੱਖਣ ਵਾਲੀ ਫਿਰ ਹੈ ਵਧਿਕ ਜਿਉਂ ਵਧਿਕ ਸ਼ਿਕਾਰੀ
ਹਿਰਨ ਨੂੰ ਮਾਰਨ ਵਾਲਾ, ਜਾਂ ਜਿਹੜਾ ਸ਼ਿਕਾਰੀ ਹੈ, ਸ਼ਿਕਾਰੀ ਦੀ ਨਜ਼ਰ ਹਰ ਸਮੇਂ ਆਪਣੇ ਸ਼ਿਕਾਰ 'ਤੇ ਰਹਿੰਦੀ ਹੈ। ਹੁਣ ਉਹ ਕਹਿੰਦੇ ਨੇ ਵੀ ਕਾਲ ਜਿਹੜਾ ਹੈ, ਅਸੀਂ ਉਹਦੇ ਸਾਰੇ ਸ਼ਿਕਾਰ ਹਾਂ, ਇਸ ਕਰਕੇ ਜਿਹਦਾ ਜਿਹਦਾ ਨੰਬਰ ਆਉਂਦਾ ਉਹਦੀ ਨਜ਼ਰ ਉਹਦੇ 'ਤੇ ਬਣੀ ਰਹਿੰਦੀ ਹੈ। ਕਹੋ ਕਵਨ ਬਿੱਧ ਕੀ ਜੈ, ਹੁਣ ਜਦੋਂ ਇਹ ਪਤਾ ਲੱਗ ਜਾਏ ਫਿਰ ਕੀਤਾ ਕੀ ਜਾਏ, ਸਵਾਲ ਇਹ ਹੈ ਵੀ ਅਸੀਂ ਕਰੀਏ ਕੀ। ਤੋ ਸਾਹਿਬ ਕਹਿੰਦੇ ਨੇ ਮਨੁੱਖ ਨੂੰ ਸੁਚੇਤ ਹੋਣ ਦੀ ਲੋੜ ਆ। ਛਿੰਨ ਛਿੰਨ ਔਦ ਬੇਹਾਤ ਹੈ, ਫੂਟੇ ਘੱਟ ਜਿਉਂ ਪਾਣੀ। ਤੋ ਜੇ ਘੱਟਦੀ ਵੀ ਇਹ ਤਾਂ ਸਾਡਾ ਨੁਕਸਾਨ ਵੀ ਕੀ ਹੈ, ਜੇ ਮਨੁੱਖ ਇਹ ਸੋਚੇ ਵੀ ਜੇ ਪੈਦਾ ਕੀਤਾ ਹੈ ਦਿਨ ਘੱਟਦੇ ਪਏ ਨੇ ਫਿਰ ਸਾਡਾ ਕੀ ਨੁਕਸਾਨ ਹੈ। ਤੋ ਮਹਾਰਾਜ ਗੁਰਬਾਣੀ ਦੇ ਵਿੱਚ ਸਪਸ਼ਟ ਕਰ ਦਿੰਦੇ ਨੇ ਵੀ ਜੇ ਤੂੰ ਸੁਚੇਤ ਨਹੀਂ ਹੁੰਦਾ ਤਾਂ ਤੇਰਾ ਨੁਕਸਾਨ ਹੀ ਨੁਕਸਾਨ ਹੈ। ਕਿਵੇਂ? ਆਪੀ ਨੇ ਭੋਗ ਭੋਗ ਕਹਿ ਹੋਏ ਭਸਮੜ ਭੌਰ ਸਿਧਾਇਆ, ਵੱਡਾ ਹੋਆ ਦੁਨੀਦਾਰ ਗੱਲ ਸੰਗਲ ਘੱਤ ਚਲਾਇਆ। ਅੱਗੇ ਕਰਨੀ ਕੀਰਤ ਵਾਚੀ ਹੈ, ਬਹਿ ਲੇਖਾ ਕਰ ਸਮਝਾਇਆ, ਥਾਉ ਨਾ ਹੋਏ ਪਾਉਂਦੀ, ਹੁਣ ਸੁਣੀਐ ਕਿਆ ਰੁਆਇਆ, ਮਨ ਅੰਧ ਜਨਮ ਗਵਾਇਆ। ਮਹਾਰਾਜ ਕਹਿੰਦੇ ਨੇ ਸਮਾਂ ਵੱਧ ਹੈ ਤਾਂ ਤੂੰ ਉਹਨੂੰ ਗਵਾ ਰਿਹਾ, ਤੂੰ ਜੇ ਗਵਾ ਰਿਹਾ ਤਾਂ ਉਹਦਾ ਜ਼ਿੰਮੇਵਾਰ ਤੂੰ ਹੈ। ਆਪੀ ਨੇ ਭੋਗ ਭੋਗ ਕਹਿ ਹੋਏ ਭਸਮੜ ਪੌਰ ਸਿਧਾਇਆ, ਵੀ ਭੋਗ ਭੋਗੇ ਜੀਵਨ ਖਤਮ ਹੋ ਗਿਆ। ਤੋ ਮਨੁੱਖ ਦਾ ਅੱਗੇ ਲਿਖ ਹੈ, ਸਾਹਿਬ ਕਹਿੰਦੇ ਨੇ ਵੀ ਅੱਗੇ ਜਾ ਕੇ ਉਹਦਾ ਹਿਸਾਬ ਦੇਣਾ ਪਊਗਾ। ਤੋ ਜੇ ਵਕਤ ਖਰਾਬ ਗਵਾਇਆ ਤਾਂ ਉਹਦੀ ਏਵਜ਼ ਦੇ ਵਿੱਚ ਥਾਉ ਨਾ ਹੋਏ ਪਾਉਂਦੀ, ਉੱਥੇ ਜੁੱਤੀਆਂ ਪੈਣਗੀਆਂ, ਸਾਹਿਬ ਕਹਿੰਦੇ ਨੇ। ਔਰ ਫਿਰ ਬਚਣ ਦਾ ਕੋਈ ਰਾਹ ਨਹੀਂ, ਕਿਉਂਕਿ ਉਪਾਅ ਪਹਿਲਾਂ ਕਰਨਾ ਸੀ, ਜਦੋਂ ਪੈਂਦੀਆਂ ਹੁਣ ਉਦੋਂ ਉਹਦਾ ਕੋਈ ਉਪਾਅ ਨਹੀਂ। ਮਨੁੱਖ ਦੇ ਕੋਲ ਓਪਰਚੁਨਿਟੀ ਹੈ, ਓਪਰਚੁਨਿਟੀ ਲੰਘੀ ਫਿਰ ਉਹਨੂੰ ਉਹਦਾ ਰਿਜ਼ਲਟ ਫੇਸ ਕਰਨਾ ਪੈਂਦਾ, ਓਪਰਚੁਨਿਟੀ ਦੁਬਾਰੇ ਨਹੀਂ ਹੁੰਦੀ। ਤੋ ਸਾਹਿਬ ਕਹਿੰਦੇ ਨੇ ਇਸ ਕਰਕੇ ਸੁਚੇਤ ਹੋਣ ਦੀ ਲੋੜ ਆ, ਵੀ ਦਿਨ ਦਿਨ ਔਧ ਘੱਟਦੀ ਹੈ, ਔਧ ਘਟੈ ਦਿਨ ਸੁਰੈ ਨਾਰੇ, ਮਨ ਗੁਰਮਿਲ ਕਾਜ ਸੁਆਰੇ ਰਹਾਓ। ਸੋਹਲਾ ਬਾਣੀ 'ਚ ਰੋਜ਼ ਪੜ੍ਹਦੇ ਹਾਂ ਵੀ ਕਰੀਏ ਕਿ ਗੁਰੂ ਨੂੰ ਮਿਲ ਕੇ। ਮਹਾਰਾਜ ਕਹਿੰਦੇ ਨੇ ਆਪਣੇ ਸਮੇਂ ਨੂੰ ਸਫਲਾ ਕਰੋ, ਸੋ ਦਿਨ ਆਵਣ ਲੱਗਾ। ਬਾਬਾ ਕਬੀਰ ਜੀ ਵੀ ਉਹ ਸਮਾਂ ਬਹੁਤ ਨੇੜੇ ਹੈ, ਮਾਤ ਪਿਤਾ ਭਾਈ ਸੁੱਤ ਬਨਿਤਾ ਕਹੋ ਕਹੁ ਹੈ ਕਾਕਾ। ਜਿਹੜੇ ਰਿਲੇਸ਼ਨਸ ਨੇ ਸਾਡੇ, ਮਾਂ ਦਾ, ਪਿਓ ਦਾ, ਭੈਣ ਦਾ, ਭਰਾ ਦਾ, ਹਰ ਰਿਲੇਸ਼ਨ ਜਿਹੜਾ ਸੋਸ਼ਲ ਪੁਆਇੰਟ ਆਫ ਵਿਊ ਤੋਂ ਭਾਵੇਂ ਇੱਕ ਦੂਜੇ ਦੇ ਨਾਲ ਜੁੜਿਆ ਹੋਇਆ, ਸਾਡੀਆਂ ਰਿਸਪੋਂਸੀਬਿਲਿਟੀਜ਼ ਨੇ, ਪਰ ਉਹਦੇ ਨਾਲ ਜਿਹੜੀ ਪਰਮੇਸ਼ਵਰ ਦੇ ਦਰਬਾਰ ਦਾ ਹਿਸਾਬ ਆ ਉਹਦੇ ਨਾਲ ਉਹਨਾਂ ਦਾ ਕੋਈ ਲੈਣ ਦੇਣ ਨਹੀਂ। ਜੇ ਮਾਂ ਕਮਾਈ ਕਰਦੀ ਹੈ ਮਾਂ ਦੀ ਹੈ, ਜੇ ਪੁੱਤਰ ਕਮਾਈ ਕਰਦਾ ਹੈ ਪੁੱਤਰ ਦੀ ਹੈ, ਘਰ ਦੇ ਵਿੱਚ ਜੇ ਕੋਈ ਇੱਕ ਵੀ ਕਮਾਈ ਕਰੇ ਹੱਕ ਉਹਦੇ 'ਤੇ ਸਾਰਿਆਂ ਦਾ ਹੁੰਦਾ, ਪਰ ਨਾਮ ਦੀ ਕਮਾਈ 'ਤੇ ਕਿਸੇ ਦੂਜੇ ਦਾ ਕੋਈ ਹੱਕ ਨਹੀਂ। ਜਿਹੜਾ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜਿਉਣਾ ਉਹ ਜਿਹੜਾ ਜੀ ਰਿਹਾ ਉਹਦਾ ਹੀ ਹੈ, ਜਿਹੜਾ ਨਹੀਂ ਜੀ ਰਿਹਾ ਉਹਦੇ ਵਿੱਚੋਂ ਕੁਝ ਵੰਡਿਆ ਨਹੀਂ ਜਾ ਸਕਦਾ। ਤੋ ਮਾਤ ਮਾਂ ਪਿਤਾ ਪਿਓ ਭਾਈ ਭਰਾ ਸੁੱਤ ਪੁੱਤਰ ਬਨਿਤਾ ਇਸਤਰੀ, ਬਹੁਤ ਨੇੜੇ ਦੇ ਰਿਲੇਸ਼ਨ ਨੇ ਆਹੀ। ਕਹੋ ਕਹੁ ਹੈ ਕਾਕਾ, ਬਾਬਾ ਜੀ ਕਹਿੰਦੇ ਨੇ ਵੀ ਮੈਨੂੰ ਦੱਸੋ ਵੀ ਕੋਈ ਕਿਸੇ ਦਾ ਹੈਗਾ। ਮਨੁੱਖ ਵੇਖੋ ਮੇਰੀ ਮੇਰੀ ਕਰਤੇ ਜਨਮ ਗਿਆ, ਮਨੁੱਖ ਮੇਰੀ ਮੇਰੀ 'ਚ ਮਰ ਗਿਆ, ਜਿਨ੍ਹਾਂ ਵਾਸਤੇ ਮੇਰੀ ਮੇਰੀ ਕੀਤੀ ਉਹਨਾਂ 'ਚ ਇੱਕ ਵੀ ਨਾਲ ਨਿਭਣ ਵਾਲਾ ਨਹੀਂ। ਤੋ ਇਹਦਾ ਮਤਲਬ ਜਿਹੜੀਆਂ ਰਿਸਪੋਂਸੀਬਿਲਿਟੀਜ਼ ਨੇ ਸਾਹਿਬ ਉਹਨਾਂ ਨੂੰ ਨਾ ਨਿਭਾਉਣ ਬਾਰੇ ਨਹੀਂ ਕਹਿ ਰਹੇ, ਵੀ ਰਿਸਪੋਂਸੀਬਿਲਿਟੀਜ਼ ਜ਼ਰੂਰ ਨਿਭਾਉਣੀਆਂ ਨੇ ਜਿਹੜੀਆਂ ਸੋਸ਼ਲ ਨੇ, ਪਰ ਜਿਹੜੀਆਂ ਸਪਿਰਿਚੁਅਲਸ ਵੀ ਨੇ ਸਾਡੇ 'ਤੇ, ਜਿਹੜਾ ਰੱਬ ਦੀ ਵੀ ਜਿਹੜੀ ਦੇਣ ਆ ਉਹਦੀ ਬਖਸ਼ਿਸ਼ ਸਦਕਾ ਸਾਨੂੰ ਇਹ ਜੀਵਨ ਮਿਲਿਆ, ਤੋ ਸਾਡੀ ਰਿਸਪੋਂਸੀਬਿਲਿਟੀ ਉਹਦੇ ਪ੍ਰਤੀ ਵੀ ਬਣਦੀ, ਵੀ ਉਹਦੇ ਵੱਲ ਕੰਡ ਕਰਨ ਦੀ ਫਿਰ ਲੋੜ ਨਹੀਂ। ਤੋ ਜੇ ਮਨੁੱਖ ਆਖੇ ਵੀ ਇਹਨਾਂ ਰਿਸਪੋਂਸੀਬਿਲਿਟੀਜ਼ ਨੂੰ ਨਿਭਾਉਂਦਿਆਂ ਉਹਦੇ ਵੱਲ ਕੰਡ ਕਰੀ ਰੱਖਾਂਗਾ, ਤੋ ਸਾਹਿਬ ਕਹਿੰਦੇ ਨੇ ਉਹਨੂੰ ਜਾ ਕੇ ਹਿਸਾਬ 'ਤੇ ਦੇਣਾ ਪਊਗਾ। ਔਰ ਫਿਰ ਜੇ ਸਮਾਂ ਵਿਅਰਥ ਗਵਾਇਆ ਥਾਉ ਨਾ ਹੋਏ ਪਾਉਂਦੀ, ਫਿਰ ਉੱਥੇ ਜੁੱਤੀ ਪੈਂਦਿਆਂ ਵਾਰ ਨਹੀਂ ਆਉਂਦੀ। ਤਾਂ ਸਾਹਿਬ ਕਹਿੰਦੇ ਨੇ ਲੇਖਾ ਹੋਣਾ ਹੀ ਹੋਣਾ। ਜਬ ਲਗ ਜੋਤ ਕਾਇਆ ਮੈਂ ਵਰਤੈ, ਮਨੁੱਖ ਨੂੰ ਇਹ ਪਤਾ ਹੈ ਗੁਰਬਾਣੀ ਕਿਉਂਕਿ ਰੋਜ਼ ਸਮਝਾਉਂਦੀ ਹੈ, ਸੱਚੇ ਪਾਤਸ਼ਾਹ ਦੱਸਦੇ ਨੇ, ਪਰ ਕਰਦਾ ਨਹੀਂ। ਮਹਾਰਾਜ ਕਹਿੰਦੇ ਨੇ ਉਹ ਵੀ ਇਹਦੇ 'ਚ ਇੱਕ ਬਿਮਾਰੀ ਹੈ ਜਿਸ ਕਰਕੇ ਨਹੀਂ ਕਰਦਾ। ਜਬ ਲਗ ਜੋਤ ਕਾਇਆ ਮੈਂ ਵਰਤੈ, ਸਾਡੇ ਕੋਲ ਓਪਰਚੁਨਿਟੀ ਉਹਨਾਂ ਚਿਰ ਹੀ ਹੈ ਜਿੰਨਾ ਚਿਰ ਤੱਕ ਸਾਡੇ ਸਰੀਰ ਦੇ ਵਿੱਚ ਜੋਤ ਆ, ਯਾਨੀ ਆਤਮਾ। ਆਪਾ ਪਸ਼ੂ ਨਾ ਬੁਝੈ, ਜਿਹੜਾ ਮਨੁੱਖ ਬੰਦਾ, ਕਰਤੂਤ ਪਸ਼ੂ ਕੀ ਮਾਨਸ ਜਾਤ ਵਾਲੀ ਗੱਲ ਆ ਗਈ, ਹੈ ਤਾਂ ਬੰਦਾ, ਕੰਮ ਪਸ਼ੂਆਂ ਵਾਲੇ ਨੇ, ਇਸ ਕਰਕੇ ਮਹਾਰਾਜ ਸੰਬੋਧਨ ਹੀ ਪਸ਼ੂ ਕਰਦੇ ਨੇ। ਆਪਾ ਪਸ਼ੂ ਨਾ ਬੁਝੈ, ਜਿਹਨੂੰ ਇਸ ਸਰੀਰ ਦੇ ਵਿੱਚ
ਆਤਮਾ ਮੌਜੂਦ ਹੋਣ ਦੇ ਬਾਵਜੂਦ, ਗੁਰੂ ਦੀ ਸਿੱਖਿਆ ਦੇ ਬਾਵਜੂਦ ਉਹ ਉਸ ਪਾਸੇ ਨਹੀਂ ਤੁਰਦਾ ਤਾਂ ਸਾਹਿਬ ਕਹਿੰਦੇ ਨੇ ਉਹ ਪਸ਼ੂ ਆ। ਤਾਂ ਪਸ਼ੂਆਂ ਨੂੰ ਹਕੀਕਤ ਦਾ ਗਿਆਨ ਨਹੀਂ ਹੁੰਦਾ, ਉਹ ਬਸ ਓਨੇ ਕੁ ਦਾਇਰੇ 'ਚ ਜੀਂਦੇ ਨੇ ਜਿਹਦੇ ਵਿੱਚ ਖਾਣਾ ਪੀਣਾ ਅਤੇ ਜ਼ਿੰਦਗੀ ਹੈ। ਤਾਂ ਜੇ ਮਨੁੱਖ ਵੀ ਉਸ ਤਰ੍ਹਾਂ ਹੀ ਜੀ ਰਿਹਾ ਤਾਂ ਸਾਹਿਬ ਕਹਿੰਦੇ ਨੇ ਕਰਤੂਤ ਪਸ਼ੂ ਕੀ ਮਾਨਸ ਜਾਤ, ਮਨੁੱਖ ਵੀ ਉਹਦੇ ਤੋਂ ਬਾਹਰ ਨਹੀਂ ਆਇਆ। ਲਾਲਚ ਕਰੇ ਜੀਵਨ ਪਦ ਕਾਰਨ ਲੋਚਨ ਕਛੂ ਨਾ ਸੂਝੈ। ਬੰਦੇ ਦੀ ਜਿਹੜੀ ਲਾਲਸ ਹੈ, ਲਸਟ ਆ, ਉਹ ਦਿਨੋਂ ਦਿਨ ਜ਼ਿੰਦਗੀ ਜਿਉਣ ਦੀ ਹੈ ਵੀ ਮੈਂ ਹੋਰ ਜੀ ਲਾਂ, ਮੈਂ ਹੋਰ ਜੀ ਲਾਂ। ਸਾਨੂੰ ਹਰ ਕਿਸੇ ਨੂੰ ਇਹੀ ਲੱਗਦਾ ਵੀ ਆਉਣ ਵਾਲਾ ਕੱਲ੍ਹ ਅਸੀਂ ਹੋਰ ਤਰੀਕੇ ਨਾਲ ਇੰਜੋਏ ਕਰਾਂਗੇ, ਜਦਕਿ ਉਹ ਹੋਰ ਤਰੀਕੇ ਦੀਆਂ ਸਮੱਸਿਆਵਾਂ ਲੈ ਕੇ ਸਾਡੇ ਸਾਹਮਣੇ ਆ ਜਾਂਦਾ। ਮਨੁੱਖ ਸਮੱਸਿਆ ਨੂੰ ਸਮੱਸਿਆ ਦੇ ਚਿੰਤਨ ਤੋਂ ਖਤਮ ਨਹੀਂ ਕਰ ਸਕਦਾ, ਸੋਲੂਸ਼ਨ ਦੇ ਚਿੰਤਨ ਤੋਂ ਖਤਮ ਕਰ ਸਕਦਾ। ਤਾਂ ਮਹਾਰਾਜ ਕਹਿੰਦੇ ਨੇ ਸੋਲੂਸ਼ਨ ਜਿਹੜਾ ਉਹ ਗੁਰੂ ਦੀ ਸਿੱਖਿਆ ਹੈ, ਗੁਰੂ ਦੀ ਮੱਤ ਹੈ। ਤਾਂ ਜਦੋਂ ਮੱਤ ਲਈਓ ਹੀ ਨਹੀਂ, ਇਹਦਾ ਮਤਲਬ ਸਮੱਸਿਆ ਦੇ ਵਿੱਚੋਂ ਸਮੱਸਿਆਵਾਂ ਹੀ ਪੈਦਾ ਹੁੰਦੀਆਂ ਰਹਿੰਦੀਆਂ ਨੇ। ਔਰ ਮਨੁੱਖ ਇਸ ਭੁਲੇਖੇ 'ਚ ਹੀ ਰਹਿੰਦਾ ਵੀ ਸ਼ਾਇਦ ਕੱਲ੍ਹ ਨੂੰ ਸੁੱਖ ਹੋਊਗਾ, ਕੱਲ੍ਹ ਨੂੰ ਸੁੱਖ ਹੋਊਗਾ। ਸੁੱਖ ਨਾ ਹੀ ਰੇ ਹਰ ਕੇ ਨਾਮ ਬਿਨਾਂ, ਰੱਬ ਦੇ ਨਾਂ ਤੋਂ ਬਿਨਾਂ, ਉਹਦੀ ਯਾਦ ਤੋਂ ਬਿਨਾਂ ਮਹਾਰਾਜ ਕਹਿੰਦੇ ਸੁੱਖ ਹੈ ਹੀ ਨਹੀਂ। ਭੁਲੇਖ ਹੈ, ਭਰਮ 'ਚ ਹੈ ਮਨੁੱਖ। ਲੋਚਨ ਕਛੂ ਨਾ ਸੂਝੈ, ਦਿਸਦਾ ਨਹੀਂ, ਅਗਿਆਨੀ ਹੈ ਨਾ, ਅੰਨਾ ਹੈ, ਦਿਸਦਾ ਨਹੀਂ। ਕਹਿਤ ਕਬੀਰ ਸੁਣੋ ਹੋ ਰੇ ਪ੍ਰਾਣੀ, ਫਾਈਨਲ ਕਰੀਏ ਕੀ, ਛੋਡੋ ਹੋ ਮੰਨ ਕੇ ਭਰਮਾ। ਬਾਬਾ ਕਬੀਰ ਜੀ ਕਹਿੰਦੇ ਨੇ ਵੀ ਆਹ ਭਰਮ ਮਨ 'ਚੋਂ ਕੱਢਦੇ ਵੀ ਆ ਤੇਰੀ ਮਾਂ ਆ, ਤੇਰਾ ਪਿਓ ਆ, ਤੇਰਾ ਚਾਚਾ ਤਾਇਆ ਆ, ਸੰਸਾਰ ਏ, ਇੰਨਾ ਤੇਰੇ ਨਾਲ ਨਿਭਣਾ, ਜਾਂ ਜਿਹੜੀ ਤੂੰ ਆਪਣੀ ਐਨਰਜੀ ਇਹਨਾਂ ਵਾਸਤੇ ਲਾ ਦਿੱਤੀ ਉਹ ਤੇਰੇ ਕਿਸੇ ਕੰਮ ਆਊਗੀ, ਇਹ ਭਰਮ ਆ ਮਨੁੱਖ ਦਾ। ਤੋ ਭਰਮ 'ਚੋਂ ਬਾਹਰ ਨਿਕਲਣਾ ਹੈ। ਕਹਿਤ ਕਬੀਰ ਸੁਣੋ ਰੇ ਪ੍ਰਾਣੀ, ਬੰਦੇ ਨੂੰ ਸੰਬੋਧਨ ਆ ਇਨਸਾਨ ਨੂੰ, ਛੋਡੋ ਹੋ ਮੰਨ ਕੇ ਭਰਮਾ, ਆਪਣੇ ਮਨ ਦਾ ਭਰਮ ਛੱਡੋ, ਕੇਵਲ ਨਾਮ ਜਪੋ ਹੋ ਰੇ ਪ੍ਰਾਣੀ, ਪਰ ਹੋ ਇੱਕ ਕੀ ਸਰਣਾ, ਵੀ ਸਿਰਫ ਅਤੇ ਸਿਰਫ ਜਿਹੜਾ ਜ਼ਰੂਰੀ ਕਰਨ ਵਾਲਾ ਕੰਮ ਆ ਉਹ ਰੱਬ ਦਾ ਨਾਮ ਆ। ਤਾਂ ਅਸੀਂ ਜਦੋਂ ਐਵੇਂ ਸੋਚਦੇ ਹਾਂ ਨਾ, ਜਾਂ ਸਾਨੂੰ ਅਸੀਂ ਪੜ੍ਹਦੇ ਹਾਂ, ਸਾਨੂੰ ਐਵੇਂ ਲੱਗਦਾ ਵੀ ਅਸੀਂ ਹੋਰ ਸਭ ਕੁਝ ਛੱਡ ਦਈਏ ਅਤੇ ਬਸ ਇਹ ਬਹਿ ਜਾਣਾ ਜਿਹੜਾ ਨਾਮ ਜਪਣ ਵਾਸਤੇ। ਉਹ ਮਹਾਰਾਜ ਕਹਿ ਜਿਹੜੀ ਸੱਚੇ ਪਾਤਸ਼ਾਹ ਜੀ ਦੀ ਥਿਊਰੀ ਉਹਦੇ ਅਕੋਰਡਿੰਗ ਵੀ ਸਾਡੀ ਹਰ ਕਿਰਤ ਦੇ ਵਿੱਚ, ਕਿਉਂਕਿ ਕਿਰਤ ਉਹ ਪਰਮੇਸ਼ਵਰ ਦੀ ਹੈ ਨਾ, ਸਾਰਾ ਸੰਸਾਰ ਹੀ ਉਹਦੇ ਵਿੱਚ ਉਹ ਆਪ ਮੌਜੂਦ ਆ। ਤਾਂ ਉਸ ਕਿਰਤ ਦੇ ਵਿੱਚ ਜਦੋਂ ਇਨਸਾਫ ਆ, ਜਦੋਂ ਨਿਰਮਲ ਦ੍ਰਿਸ਼ਟ ਆ, ਸਾਡਾ ਸੋਚਣਾ, ਸਾਡਾ ਸਮਝਣਾ, ਸਾਡਾ ਵਿਚਾਰਨਾ, ਸਾਡਾ ਕਰਨਾ ਜਿਹੜਾ ਉਹ ਨਿਰਮਲ ਆ, ਤਾਂ ਸਮਝੋ ਵੀ ਰੱਬ ਨੇੜੇ ਆ। ਜੇ ਉਹਦੇ ਵਿੱਚ ਮਲੀਨਤਾ ਹੈ ਤਾਂ ਸਮਝੋ ਵੀ ਅਸੀਂ ਰੱਬ ਤੋਂ ਦੂਰ ਹਾਂ। ਇਸ ਕਰਕੇ ਮਹਾਰਾਜ ਕਹਿੰਦੇ ਨੇ ਉਹਦੇ ਵਿੱਚ ਹੀ ਜਿਉਂਦਿਆਂ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਰੱਬ ਦੇ ਨਾਲ ਸਾਧ ਸੰਗਤ ਜੀ ਸੱਚ, ਕਿਉਂਕਿ ਰੱਬ ਸੱਚਾ ਹੈ ਨਾ, ਗੁਰੂ ਦਾ ਉਪਦੇਸ਼ ਵੀ ਸੱਚਾ ਹੈ। ਜਿਹੜਾ ਬੰਦਾ ਹੱਥ ਦੇ ਨਾਲ ਆਪਣੇ ਮਨ ਦੇ ਨਾਲ ਸੋਚਦਾ ਗਲਤ ਹੈ, ਹੱਥ ਦੇ ਨਾਲ ਕਰਦਾ ਗਲਤ ਹੈ, ਅਤੇ ਜੇ ਉਹ ਆਖੇ ਵੀ ਮੈਂ ਰੱਬ ਦਾ ਨਾਮ ਵੀ ਜਪੀ ਜਾਂਦਾ, 110% ਝੂਠ, ਹੋ ਹੀ ਨਹੀਂ ਸਕਦਾ। ਕਿਉਂਕਿ ਸੱਚ ਦਾ ਝੂਠ ਦੇ ਨਾਲ ਕੋਈ ਰਿਲੇਸ਼ਨ ਬਣ ਸਕਦਾ? ਮੈਂ ਇੱਕ ਸਮੇਂ ਹੀ ਠੱਗੀ ਕਰ ਰਿਹਾ ਅਤੇ ਦੂਜੇ ਪਾਸੇ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਵਾਹਿਗੁਰੂ ਜੀ, ਨਾਲੇ ਠੱਗੀ ਕਰੀ ਜਾਂਦਾ, ਤਾਂ ਦੋਨਾਂ ਚੀਜ਼ਾਂ ਦਾ ਕੋਈ ਰਿਲੇਸ਼ਨ ਹੈ? ਮਨੁੱਖ ਦਾ ਆਹੀ ਭਰਮ ਆ। ਬੰਦਾ ਇਸ ਭਰਮ 'ਚ ਜਿਉਂਦਾ ਹੈ, ਸਾਹਿਬ ਉਸ ਭਰਮ 'ਚੋਂ ਸਾਨੂੰ ਬਾਹਰ ਕੱਢਦੇ ਨੇ। ਜੇ ਸੱਚ ਦੇ ਨਾਲ ਰਿਲੇਸ਼ਨ, ਜਦੋਂ ਬੰਦਾ ਕਲੀਨ ਕਰਦਾ ਨਾ ਕੁਝ ਵੀ, ਉਹ ਸਮਝੋ ਵੀ ਰੱਬ ਉਹਦੇ ਅੰਗ ਸੰਗ ਹੀ ਹੁੰਦਾ, ਉਹਦੀ ਯਾਦ 'ਚ ਹੀ ਹੁੰਦਾ। ਜਦੋਂ ਵੀ ਅਸੀਂ ਕੁਝ ਗਲਤ ਕਰਦੇ ਹਾਂ, ਅਸੀਂ ਰੱਬ ਵਾਲੇ ਪਾਸੇ ਕੰਢ ਕਰਦੇ ਹਾਂ। ਸਾਡੀ ਸਮਰੱਥਾ ਨਹੀਂ, ਕਈ ਵਾਰੀ ਕਿਰਤ ਕਰਮ ਹੀ ਇਹੋ ਜਿਹਾ ਹੁੰਦਾ ਵੀ ਉਹ ਸਾਨੂੰ ਪੁਸ਼ ਕਰਦਾ ਹੈ। ਸਾਡੀ ਚਿੰਤਨ ਐਵੇਂ ਦਾ ਰਿਹਾ ਹੈ ਜਨਮਾਂ ਜਨਮਾਂਤਰਾਂ ਤੋਂ, ਉੱਥੇ ਸਿਰਫ ਤਰਲਾ ਹੈ, ਉੱਥੇ ਸਿਰਫ ਅਰਦਾਸ ਆ। ਸੱਚੇ ਪਾਤਸ਼ਾਹ ਫਿਰ ਅਰਦਾਸ ਦੇ ਨਾਲ ਸਾਡੀ ਬੌੜੀ ਕਰਕੇ ਸਾਨੂੰ ਆਪਣੇ ਚਰਨਾਂ ਨਾਲ ਜੋੜ ਲੈਂਦੇ। ਤਾਂ ਬਾਬਾ ਕਬੀਰ ਜੀ ਕਹਿੰਦੇ ਨੇ ਕੇਵਲ ਨਾਮ ਜਪੋ ਹੋ ਰੇ ਪ੍ਰਾਣੀ, ਇਹਦਾ ਮਤਲਬ ਉਹਦੇ ਵੱਲ ਧਿਆਨ ਰੱਖਾਂਗੇ, ਪਰ ਉਹ ਇੱਕ ਕੀ ਸਰਣਾ, ਸਿਰਫ ਉਹਦੇ 'ਤੇ ਯਕੀਨ ਰੱਖ ਕੇ ਉਹਦੇ ਚਰਨਾਂ ਦੇ ਨਾਲ ਹੀ ਟਿੱਕੇ ਰਹਿਣ। ਤਾਂ ਜਦੋਂ ਕੰਸਨਟ੍ਰੇਸ਼ਨ, ਉਦੇਸ਼, ਸਾਡਾ ਏਮ, ਸਾਡਾ ਗੋਲ ਇੱਕ ਹੋਏਗਾ, ਯਕੀਨਨ ਇਨਸਾਨ ਦੁਆਇਤ ਵਾਲੇ ਪਾਸੇ ਨਹੀਂ ਜਾਊ। ਤਾਂ ਮਹਾਰਾਜ ਸਾਨੂੰ ਦੁਵਿਧਾ 'ਚੋਂ ਕੱਢ ਕੇ ਇੱਕ ਨਾਲ ਜੋੜਨਾ ਚਾਹੁੰਦੇ ਨੇ। ਸ਼ਬਦ ਦਾ ਉਪਦੇਸ਼ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਦੇ ਮਨ 'ਚ ਵਸਾਣ। ਭੁੱਲ ਚੁੱਕ ਦਿਖੀ ਮਾਂ ਆਪ ਸਭ ਉਸਦਾ ਬਹੁਤ ਬਹੁਤ ਧੰਨਵਾਦ। ਗੁਰੂ ਕਿਰਪਾਲੂ ਜੀ ਕਾ ਬੇਅੰਤ ਸ਼ੁਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।